बिस्मिल्लाहिर्रहमानिर्रहीम अस्सलामुअलैकुम। क्या चल भाई साहब, ठीक ठाक हो ना? अज का मज़ेदार जिहा ब्लॉग करना स्टार्ट। भाई तुसीं मेरे लास्ट वाले ब्लॉग च वेख्या होगा कि साडे घर सोलर लग गया जी। आ चेक करो माशाल्लाह, तो उधर भी सोलर तो ला लिया ही। हूँ सोलर नूं पक्का करन वास्ते कोई शै चाहिए सी, तो सोलर नूं पक्का असीं कीता जी सीमेंट दे नाल। सीमेंट बजरी तो रेत सारा कुछ रला के ना पक्का कर छड़िया जी। चेक करो, आ चेक करो तोड़ी। राती असीं बना के लाया ही, तो अद्धी रात वाले बारिश आ गई तो अद्धा सीमेंट उत्तों खुर गया जी। हाँ चेक करो, कली बजरी लभदी पई। तो चलो पक्का हो गया जी काम। एक काम खराब होन दिया जी, सोलर लग तो गए ने, बाकी हूँ जिदन मर्जी कनैक्शन लगे वो खैर, पर एक काम खराब होन दिया जी। हाँ चेक करो भाई, दऊ दे कबूतर उत्ते बिठा करते पे जे, सोलर नू गंदा करते पे जे। तो चाचू होर मैंने दसिया ही, जो सोलर गंदा हो जाए ना तो प्लेटा करंट घट दिंदियां ने, तो जे कबूतर रहे थे तो डेली गंदा होना करना, डेली धोनिया पैनिया कर कबूतर का करने कोई हल अबोड़ा कहने दऊदी करने या फिर डेरे ला जाएंगे तो या फिर सेल कर देंगे, फिर जो रखने हुए ना डेरे फिर उदू होर नवे ले लाँगे। हाँ चेक करो दूध को किन्ने सारे कबूतर जे, तो अज की दिहाड़ी बेचना तुम आ चेक करो कि बिठा कर सी जी, बिठा कर दे कि वड़िया जी। वो चेक करो उतों रेड़ी आई ता कर लें हल वेला हो जाता मैनू, तो फिर पुछने भी अबोरा कबूतर की करना। फिलहाल अबोर ही बहर गए ने, तो मैनू भी एक काम ही छोटा जा कर आने, तो उन्होंने तक अबोर भी आ जाएंगे, तो फिर अबोरों को पुछा की करना कबूतर का भाई। जो कबूतर रहे तो डेली प्लेटा धोनिया पैनिया कर, प्लेटा धोन वाला काम एडा आसान नहीं जे है। पहला धोनिया उत्ते पानी सुटना, तो फिर उत्ते कपड़ा मारना जी साड़ियों के उत्ते, तो बड़ा मुश्किल काम जे भाई। आ जे कबूतर ना सारे फैंसी कबूतर जे, आ किंग कबूतर जे, वो मैनू ना नहीं हों, शराधी जी शायद, शराधी का बच्चा है, तो सारे बड़े महंगे आए जे। जे वेचे ना तो इन्हों का रेट बड़ा घट लगना, क्योंकि लैन जाइए तो महंगे लाभते हैं, जो वेचिए तो सस्ते वेकते हैं। तो इस वास्ते मैं कहाँगा अबोरन बनावगा डेरे जरा दऊदा मैजिक जू गए उत्थे लाई जाएंगे। हाड़ी गाय तो अजक बड़ी खुश जे, बारिशा पैंती है ना तो हवेली के व्डा व्डा घा हो गया जी, तो साड़ी दिहाड़ी चुगती रही हवेली जी, बहरों गोहा मार छड़ीदा तो बाहर भी नहीं आ सकती हवेली के अंदर चुगती रही। अबोर ही ना कै डब्बा लैके गए जी कि, तो पता नहीं हूँ कद तक आते हैं, तो मैनू भी एक कम जे जाना जे, हूँ मैं आटा लैन, कल मैं दान दे के आया हाँ भ्यान वास्ते, तो पीस के होने तो जाके हम आटा लैके आने। लो जी ड्राइवर मेरा आ गया मोटरसाइकिल लैके। क्या हाल है छोड़ी साहब? ठीक ठाक, तुम सुना? वेला ही है? आहो वेला ही। चला फिर चलिए आटा लै आई। चल बै आटा मुका घरों, कहें घर के कहते फिर कितने होर जाओ, पहले आटा लिया दो। आटा लै जे चक्की चू, तो हम लैके घर जान दे, आटा लैके घर आ गए जे, हूं चौके छत चाढ़िए तो फिर वेखने की करना है। हंसला कहना मैं अपनी मोटरसाइकिल धवानी है, तो फिर मोटरसाइकिल भी धवान जाना पैना, तो मैं तो कहना डेरे जा चलीए, डेरे एक पंगा पिया तेनों भी दस दी होया, वो तेन मैं दसाँगा उत्थे जाके दसाँगे, तुहानू भी दसाँगा तेनों भी दसाँगा। चलो बड़ा वड्डा पंगा पिया जे डेरे भाई। हंसला गड्डी लैन दी जे भाई, हूँ असं गड्डी धवानी जे, तो फिर चलने घर, तो फिर डेरे भी जाना, नेरा पै जाना जाते जाते खचरा दूसरे दिन धवाना इनू वेच क्योंकि नवी गड्डी लै। मोटरसाइकिल धवा लीजिए भाई, तो हम चलीए घर में। हंसला दे नाल गया जे मोटरसाइकिल धवा के घर आए जे, तो बारिश वाला मौसम बन गया, अब बदल बन गए सारे।
ਤੇ ਹੁਣ ਚੱਲੇ ਜੇ ਡੇੜੇ, ਤੇ ਡੇੜੇ ਜਾ ਕੇ ਤੁਹਾਨੂੰ ਦੱਸਦੇ ਹਾਂ ਕੀ ਮਸਲਾ ਬਣਿਆ ਜੇ। ਬੜਾ ਹੀ ਪਿਆਰਾ ਮਸਲਾ ਬਣ ਗਿਆ ਜੇ, ਸੱਚੀ ਗੱਲ ਹੈ ਕਦੀ ਸੋਚਿਆ ਨਹੀਂ ਇੰਜ ਹੋਏਗਾ ਜੋ ਹੋ ਗਿਆ। ਅਤੇ ਬਾਕੀ ਹੁਣ ਤੁਹਾਨੂੰ ਡੇੜੇ ਜਾ ਕੇ ਦੱਸਣਾ ਕੀ ਹੋਇਆ। ਸੱਚੀ ਮੁੱਚੀ ਕੰਮ ਵੱਡਾ ਹੀ ਪਿਆ ਜੇ ਡੇੜੇ। ਚੱਲੇ ਜੇ ਮੈਂ, ਦਾਊਦ, ਜ਼ੈਨ, ਅਤੇ ਚਲੋ ਵੀ ਚੱਲਦੇ ਹਾਂ ਡੇੜੇ। ਅਤੇ ਫੁੱਲ ਬਾਰਿਸ਼ ਵਾਲਾ ਮੌਸਮ ਬਣਿਆ ਜੇ, ਅਤੇ ਇਸ ਤੋਂ ਪਹਿਲਾਂ ਬਾਰਿਸ਼ ਦਾਥ ਆਏ ਡੇਰੂ ਹੋਈ ਹੈ ਜਲਦੀ ਜਲਦੀ, ਹਨੇਰਾ ਹੀ ਪੈਣ ਦਿਆ ਜੇ। ਉਹਦੇ ਵੀ ਸਾਹਮਣੇ ਦਾਊਦ ਦਾ ਮੈਜਿਕ ਜ਼ੂ, ਮੈਜਿਕ ਜ਼ੂ 'ਚ ਪਹੁੰਚ ਗਏ। ਅਤੇ ਹੁਣ ਮੈਂ ਤੁਹਾਨੂੰ ਦੱਸਣਾ ਕੀ ਮਸਲਾ ਬਣਿਆ। ਉਹ ਚਾਬੀ ਡਿੱਗ ਪਈ, ਤਾਲਾ ਨਹੀਂ ਖੁੱਲਦਾ, ਤਾਲਾ ਨਹੀਂ ਖੁੱਲਦਾ। ਨਹੀਂ ਇਹ ਮਸਲਾ ਨਹੀਂ, ਮਸਲਾ ਵੱਡਾ ਏ। ਆ ਜੇ ਵੀ ਦਾਊਦ ਦਾ ਮੈਜਿਕ ਜ਼ੂ, ਅਤੇ ਹੁਣ ਮੈਂ ਤੁਹਾਨੂੰ ਦੱਸਣਾ ਕੀ ਮਸਲਾ ਹੋਇਆ ਜੇ। ਮੈਜਿਕ ਜ਼ੂ 'ਚ ਅਸੀਂ ਰੱਖੇ ਨੇ ਦੋ ਕੁੱਤੇ, ਇੱਕ ਜੇ ਛੋਟਾ ਕੁੱਤਾ ਆਹ ਵਾਲਾ, ਅਤੇ ਇੱਕ ਇਸ ਤੋਂ ਵੱਡਾ ਕੁੱਤਾ ਜੇ। ਅਤੇ ਇਹਨਾਂ ਦੋਵਾਂ ਕੁੱਤਿਆਂ ਨਾਲ ਰਲ ਕੇ ਕੰਮ ਪਾ ਰਿਹਾ ਜੇ ਵੀ ਮੈਜਿਕ ਜ਼ੂ 'ਚ, ਇਹਨਾਂ ਚੂਚੇ ਖਾ ਰਹੇ ਸਾਡੇ। ਅਸੀਂ ਤਕਰੀਬਨ ਏਡੇ ਏਡੇ ਚੂਚੇ ਲਏ ਹਨ 300-300 ਦੇ, ਪਾਲ ਪਾਲ ਕੇ ਵੱਡੇ ਕੀਤੇ ਨੇ, ਅਤੇ ਇਹਨਾਂ ਦਾ ਦਾਲ ਲੱਗਾ ਅਤੇ ਆਹ ਖਾ ਗਏ ਜੇ। ਅੱਧੇ ਤਕਰੀਬਨ ਮਰ ਗਏ ਹਨ ਬਿਮਾਰੀ ਦੇ ਨਾਲ, ਬਿਮਾਰੀ ਆਈ ਸੀ ਸਰਦੀਆਂ 'ਚ, ਅੱਧੇ ਉਦੋਂ ਮਰ ਗਏ ਹਨ। ਜਿਹੜੇ ਬੱਚੇ ਹਨ ਨਾ ਉਹਨਾਂ 'ਚੋਂ ਅੱਧੇ ਇਹ ਖਾ ਗਏ ਜੇ। ਸਾਡੇ ਚੂਚੇ ਘੱਟਦੇ ਹਨ, ਇਹ ਨਹੀਂ ਪਤਾ ਕਿਵੇਂ ਘੱਟਦੇ ਹਨ। ਇੱਕ ਦਿਨ ਫਿਰ ਅਸੀਂ ਆਏ ਸ਼ਾਮ ਨੂੰ, ਅਤੇ ਬਹਿ ਕੇ ਖਾਂਦੇ ਪਏ ਹਨ, ਅਤੇ ਫਿਰ ਅਸੀਂ ਇਹਨਾਂ ਨੂੰ ਫੜ ਲਿਆ, ਫਿਰ ਕੁੱਟਿਆ ਵੀ ਬੜਾ ਇਹਨਾਂ ਨੂੰ। ਅਤੇ ਫਿਰ ਹੁਣ ਅਸੀਂ ਸੇਫਟੀ ਵਾਸਤੇ ਨਾ ਚੂਚੇ ਅੰਦਰ ਡੱਕ ਕੇ ਜਾਂਦੇ ਹਾਂ, ਸਾਰੀਆਂ ਕੁੱਕਰੀਆਂ ਚੂਚੇ ਅੰਦਰ ਨੇ, ਅਤੇ ਇੱਥੇ ਕੋਲ ਆਣ ਕੇ ਕੋਈ 10-15 ਮਿੰਟ ਖੋਲ੍ਹਦੇ ਹਾਂ, ਅਤੇ ਫਿਰ ਡੱਕ ਜਾਂਦੇ ਹਾਂ। ਮਤਲਬ ਕਿ ਬਾਹਰ ਨਹੀਂ ਖੋਲ੍ਹਦੇ ਕੁੱਤੇ ਖਾ ਨਾ ਜਾਣ। ਅਤੇ ਸੱਚੀ ਗੱਲ ਹੈ, ਕੁੱਤਿਆਂ ਨਾਲ ਆਮ ਉਮੀਦ ਨਹੀਂ ਹੈ। ਚੂਚੇ ਭਾਵੇਂ ਬਿੱਲਾ ਚੁੱਕ ਕੇ ਲੈ ਜਾਂਦਾ, ਕੁੱਤੇ ਕੁਛ ਨਾ ਕਹਿੰਦੇ, ਉਹਦੀ ਖੈਰ ਹੀ, ਪਰ ਕੁੱਤਿਆਂ ਨਾਲ ਕਦੀ ਆਮ ਉਮੀਦ ਨਹੀਂ ਕੀਤੀ ਜੋ ਇਹਦਾ ਘਰ ਛੜਿਆ ਚੂਚੇ ਖਾਂਦੇ ਨੇ ਬਈ ਮੇਰੇ। ਇਹਨਾਂ ਦੇ ਅੱਗੇ ਨਾ ਮੈਂ ਸੁਬਹਾ ਸ਼ਾਮ ਤਾਜ਼ੀਆਂ ਰੋਟੀਆਂ ਪਰਾਂਠੇ ਪਕਾ ਕੇ ਲਿਆਉਂਦਾ। ਮੈਂ ਘਰ ਕਿਹਾ ਕਿ ਕੁੱਤੇ ਨਾ ਸੁੱਕੀਆਂ ਰੋਟੀਆਂ ਨਹੀਂ ਖਾਂਦੇ, ਪਰਾਂਠੇ ਪਕਾ ਕੇ ਦਿਆ ਕਰੋ। ਪਰਾਂਠੇ ਪਾਉਂਦਾ ਮੈਂ ਇਹਨਾਂ ਅੱਗੇ, ਅਤੇ ਫਿਰ ਚਵਲਾਂ 'ਚ ਐਵੇਂ ਦਾ ਕੰਮ ਕਰਦਾ। ਹਾਂ ਵੀ ਕੁੱਤਿਆ, ਦੱਸੀ ਨਾ ਤੇਰਾ ਚੂਚੇ ਖਾਣਾ, ਚੂਚੇ ਕਿਉਂ ਖਾਧੇ ਨਹੀਂ ਮੇਰੇ? ਚੂਚੇ ਜਿਹੜੇ ਖਾਧੇ ਨੇ ਨਾ, ਉਹਦਾ ਪਤਾ ਵੀ ਨਹੀਂ ਲੱਗਣ ਦਿੰਦਾ ਵੀ, ਤੁਹਾਨੂੰ ਪਤਾ ਤਾਂ ਹੈ ਵੀ ਸਾਡਾ ਕੁੱਤਾ ਕਿੱਡਾ ਸਿਆਣਾ ਹੈ। ਅਤੇ ਜਿਹੜੇ ਹੁੰਦੇ ਨਾ ਪੰਖ ਪੁੰਖ, ਉਹ ਵੀ ਪਤਾ ਨਹੀਂ ਹੁਣ ਕਿਤੇ ਦੱਬ ਛੱਡਦਾ, ਵੱਲਾ ਆਲਮ ਕਿੱਥੇ ਜਾਂਦੇ ਨੇ ਪਤਾ ਹੀ ਨਹੀਂ ਚੱਲਦਾ। ਅਤੇ ਚੂਚੇ ਵੀ ਗਾਇਬ ਹੁੰਦੇ ਨੇ, ਮਤਲਬ ਕਿ ਨਾ ਖੂਨ ਨਿਕਲਣ ਦਿੰਦਾ, ਨਾ ਪੰਖ ਖਿਲੜਨ ਦਿੰਦਾ, ਪਤਾ ਨਹੀਂ ਕੀ ਕਰਦਾ। ਹਾਂ ਬਈ, ਹਾਂ ਇੱਧਰ ਦੱਸ, ਤੁਹਾਨੂੰ ਮੂੰਹ ਚੁੱਕ, ਇੱਧਰ ਨੂੰ ਮੂੰਹ ਕਰ, ਚੂਚੇ ਕਿਉਂ ਖਾਣਾ, ਇੱਧਰ ਨੂੰ ਮੂੰਹ ਕਰ, ਮੂੰਹ ਠਾਂ ਨੂੰ ਕਰਕੇ ਗੱਲ ਥੋੜ੍ਹੀ ਮੁੱਕ ਜਾਣੀ। ਚੂਚੇ ਕਿਉਂ ਖਾਣਾ ਦੱਸ, ਖਾਏਗਾ ਕੋਈ ਚੂਚੇ? ਅਤੇ ਇਹਨੂੰ ਕੁੱਟਿਆ ਹਜੇ ਬੜਾ, ਅਤੇ ਨਾਰਾਜ਼ ਹੋ ਗਿਆ ਜੇ, ਸੁਬਹਾ ਦੀ ਰੋਟੀ ਵੀ ਨਹੀਂ ਖਾਂਦੇ ਆ। ਹਾਂ ਬਈ, ਅੱਗੂ ਖਾਏਗਾ ਚੂਚੇ? ਜੇ ਅੱਗੂ ਤਾਂ ਮੈਂ ਕਿਤੇ ਤੈਨੂੰ ਚੂਚੇ ਖਾਂਦੇ ਆ ਵੇਖਦੇ ਆ, ਅਤੇ ਤੇਰੀ ਤਾਂ ਐਸੀ ਦੀ ਐਸੀ, ਤੈਨੂੰ ਘੁੱਟ ਘੁੱਟ ਮਾਰ ਛੱਡਣਾ ਹੀ ਮੈਂ। ਏਡੇ ਪਾਲ ਪਾਲ ਕੇ ਵੱਡੇ ਕੀਤੇ ਨੇ, ਤਕਰੀਬਨ 10 ਤੋੜੇ ਦਾਣੇ ਤਾਂ ਖਾ ਗਏ ਨੇ ਚੂਚੇ। ਅਤੇ ਜਦੋਂ ਵੱਡੇ ਹੋਏ ਨੇ, ਸਾਡੀ ਵਾੜੀ ਆਈ ਆਂਡੇ ਖਾਣ ਦੀ, ਅਤੇ ਇਹ ਚੂਚੇ ਖਾ ਗਏ। ਚਲ ਆਮ ਰੋਟੀ ਖਾ ਲਾ, ਇੱਧਰਾ। ਨਾਰਾਜ਼ ਹੋਇਆ ਜੇ, ਗੱਲ ਵੀ ਨਹੀਂ ਸੁਣਦਾ ਕੋਈ। ਅੱਗੇ ਪਿੱਛੇ ਅਸੀਂ ਰੋਟੀ ਲੈ ਕੇ ਆਉਂਦੇ ਹਾਂ, ਦੌੜ ਕੇ ਸਾਡੇ ਵੱਲ ਨੂੰ ਆ ਜਾਂਦਾ ਸੀ, ਅਤੇ ਕੱਲ੍ਹ ਦਾ ਮਾਰਿਆ ਨਾ ਤੁਹਾਡੇ ਵੱਲ ਆਉਂਦਾ ਹੀ ਨਹੀਂ, ਗੱਲ ਹੀ ਨਹੀਂ ਸੁਣਦਾ, ਨਾਰਾਜ਼ ਹੋ ਗਿਆ। ਕੁੱਤੇ ਕੁੱਤੇ ਚੈੱਕ ਕਰੋ, ਆਪਣੇ ਸੁਣਦਾ ਹੀ ਨਹੀਂ। ਇੱਧਰਾ ਉੱਠ, ਬੋਲਾਂ ਏ, ਸੁਣਿਆ ਨਹੀਂ ਜਾਂਦਾ ਤੈਨੂੰ? ਹੁਣ ਅਸੀਂ ਆਏ ਤੇ ਡੇੜੇ, ਅਤੇ ਚੂਚੇ ਖੋਲ੍ਹ ਛੱਡੇ ਦੇ, ਚੂਚੇ ਬਾਹਰ ਤੁਰ ਫਿਰ ਲੈਣ, ਅਤੇ ਤੁਰਦੇ ਫਿਰਦੇ ਨੇ, ਅਤੇ ਫਿਰ ਅੰਦਰ ਡੱਕ ਦਿੰਦੇ ਹਾਂ। ਆਹ ਚੈੱਕ ਕਰੋ, ਚੂਚੇ ਕਿੱਡੇ ਕਿੱਡੇ ਵੱਡੇ ਹੋਏ, ਤੁਹਾਨੂੰ ਮੈਂ ਫੜ ਕੇ ਬਹਾਨਾ, ਫੜੇ ਹੀ ਨਹੀਂ ਜਾਂਦੇ, ਫੜ ਕੱਤ ਹੋਏ, ਆਹ ਫੜ ਕੱਤਾ ਜੀ।
ਦੌੜ ਗਏ। ਚੂਚਾ ਦੁੱਧ ਫੜ ਕੇ ਦੇ ਯਾਰ, ਮੈਂ ਚੂਚਾ ਵਹਾਣਾ ਹੈ। ਚੂਚੇ ਨਹੀਂ ਫੜੇ ਜਾਂਦੇ, ਬਿਸਤੀ ਕਰਾਉਂਦੇ ਨੇ ਮੇਰੇ। ਆਹ ਚੈੱਕ ਕਰੋ ਬਾਈ, ਬਿਲਕੁਲ ਕੁੱਕਰ ਬਣੇ ਪਏ ਜੇ, ਐਡੇ ਵੱਡੇ ਚੂਚੇ ਹੋਏ ਜੇ ਅਤੇ ਐਡੇ ਵੱਡੇ ਚੂਚੇ ਹੋਏ ਹੋਣ ਪਾਲੇ ਹੋਣ। ਕੋਈ ਸ਼ੈ ਖਾਈਏ ਅਤੇ ਕਿੰਨਾ ਦੁੱਖ ਲੱਗਦਾ, ਸੱਚੀ ਗੱਲ ਇੰਨਾ ਦੁੱਖ ਲੱਗਣ ਦੇ। ਆਹ ਇੱਕ ਕੁੱਤੇ ਖਾ ਗਏ ਨੇ, ਐਡਾ ਸਿਆਣਾ ਕੁੱਤਾ ਸਾਡਾ, ਸੱਚੀ ਗੱਲ ਫਿਰ ਵੀ ਚਵਲ ਮਾਰ ਗਿਆ, ਕਿੱਥੇ ਗਿਆ ਜੀ? ਉਹ ਛੱਤ ਚੜ ਗਿਆ ਜੀ। ਆ ਵੀ ਜਿਹੜਾ ਕੁੱਤਾ ਹੈ ਨਾ, ਇਹ ਵੀ ਬੜਾ ਆਰਾਮ ਦਾ ਕੁੱਤਾ ਹੈ, ਇਹ ਚੂਚੇ ਖਾਂਦਾ। ਗੱਲ ਸੁਣ, ਇੱਧਰ ਹੱਥ ਚੁੱਕ ਲੈ, ਗੋਡੇ ਮੂਧੇ ਮਾਰ ਲੈ, ਦੰਦੀ ਨਾ ਵੱਢ ਛੜੀ ਮੇਰੇ, ਦੰਦੀ ਵੱਢ ਛੜੀ ਤਾਂ ਛੁੱਟਣਾ ਕੋਈ ਨਹੀਂ ਇੱਥੋਂ ਤੂੰ। ਹਾਂ ਵੀ ਚੂਚੇ ਕਾਹਲੀ ਖਾਧੇ ਨਹੀਂ, ਦੱਸ ਨਾ ਹੈਂ ਕੀ ਨਹੀਂ ਤੁਸੀਂ ਹਾਂਜੀ ਕਰੋਗੇ? ਚਲੋ ਜਰਾ ਇੱਕ ਹੋਰ ਚੈਨ ਖਾ ਲਿਆ, ਚੂਚੇ ਤਾਂ ਖਾਈਏ। ਵੱਡੇ ਕੁੱਤੇ ਦਾ ਕੰਮ ਚੈੱਕ ਕਰੋ, ਮੇਰੇ ਕੋਲ ਡਰਦਾ ਛੱਤ 'ਤੇ ਆ ਗਿਆ ਜੀ ਕਿ ਮੈਂ ਕੁਛ ਕਾਂ ਨਾ। ਬੱਚੂ ਮੈਂ ਨਹੀਂ ਛੱਡਣਾ ਤੁਹਾਨੂੰ। ਹਾਂ ਬਾਈ, ਹਾਂਜੀ ਹਾਂਜੀ, ਹੱਥ ਜੋੜਦਾ ਪਿਆ ਜੇ, ਮਾਫ਼ ਕਰ ਦੇ। ਚਲੋ ਬਾਕੀ ਜੋ ਹੋ ਗਿਆ ਹੋ ਗਿਆ, ਹੁਣ ਅੱਗੋਂ ਤੂੰ ਕੇਅਰ ਕਰਾਂਗੇ ਆਪਣੇ ਚੂਚਿਆਂ ਦੀ, ਧਿਆਨ ਰੱਖਾਂ ਕਰਾਂਗੇ, ਕੁੱਤਿਆਂ ਦੇ ਕੋਲ ਬਾਂਹ ਕਰਾਂਗੇ। ਜੇ ਕੋਲ ਬੈਠੇ ਹੋਈਏ ਫਿਰ ਕੱਖ ਨਹੀਂ ਕਹਿੰਦੇ, ਜਦੋਂ ਤੁਰ ਜਾਈਏ ਘਰ ਫਿਰ ਪੈਂਦੇ ਨੇ ਚੂਚਿਆਂ ਨੂੰ, ਫਿਰ ਖਾਂਦੇ ਨੇ। ਅਤੇ ਹੈ ਵੀ ਐਡੇ ਹੁਸ਼ਿਆਰ ਨੇ, ਕੋਈ ਨਿਸ਼ਾਨ ਨਹੀਂ ਛੱਡਦੇ ਕਿ ਅਸੀਂ ਖਾਧੇ ਨੇ ਕਿ ਨਹੀਂ। ਹੁਣ ਅਸੀਂ ਇੰਝ ਕਰਦੇ ਹਾਂ ਕਿ ਕੋਲ ਆਣ ਕੇ ਬਹਿੰਦੇ ਹਾਂ, ਅੱਧਾ ਘੰਟਾ ਘੰਟਾ ਚੂਚੇ ਖੋਲ੍ਹਦੇ ਹਾਂ ਅਤੇ ਫਿਰ ਡੱਗ ਕੇ ਅਤੇ ਤੁਰ ਜਾਂਦੇ ਹਾਂ ਘਰ ਨੂੰ। ਅਤੇ ਆ ਜੇ ਵੀ ਸਾਡੀ ਪੈਲੀ, ਸਾਡੀ ਪੈਲੀ 'ਚ ਚੰਗਾ ਵੱਡਾ ਵੱਡਾ ਘਾਹ ਉੱਗਿਆ ਜੇ, ਪੱਠੇ ਉੱਗੇ ਜੇ। ਅਤੇ ਅਸੀਂ ਜਿੱਦਣ ਸੋਚਦੇ ਹਾਂ ਨਾ ਕਿ ਆਪਣੇ ਡੇਰੋਂ ਘਾਹ ਵੱਢ ਕੇ ਲਿਆਉਣਾ, ਉੱਦਣ ਬਾਰਿਸ਼ ਪੈ ਜਾਂਦੀ ਹੈ। ਅਤੇ ਆਹ ਜਿਹੜਾ ਰਾਹ ਨਾ ਸਾਰਾ ਕੱਚਾ ਜੇ, ਇੱਧਰ ਨੂੰ ਉੱਧਰ ਨੂੰ ਉਹ ਪਿੰਡ ਜਿਹੜਾ ਸਾਹਮਣੇ, ਅਤੇ ਸਾਰਾ ਰਾਹ ਖਰਾਬ ਹੋ ਜਾਂਦਾ, ਮੋਟਰਸਾਈਕਲ ਲੰਘੀ ਨਹੀਂ ਜਾਂਦੀ। ਅਤੇ ਸਾਡੇ ਪੱਠਿਆਂ 'ਚ ਚੈੱਕ ਕਰੋ ਤੁਸੀਂ ਕਿੰਨਾ ਪਾਣੀ ਖਲੋਤਾ ਜੀ। ਅਤੇ ਆਹ ਜਿਹੜੇ ਪੱਠੇ ਵੱਡੇ ਨਾ, ਅਸੀਂ ਨਹੀਂ ਜੇ ਵੱਡੇ, ਇਹ ਚੱਕਦੇ ਭਾਈ ਦੋ ਪਿੰਡ ਦੇ ਸਾਹਮਣੇ, ਇੱਕ ਉਹ ਚੱਕ ਜੇ ਅਤੇ ਇੱਕ ਉਹ ਚੱਕ ਜੇ, ਉੱਥੋਂ ਆਉਂਦੇ ਨੇ ਅਤੇ ਵੱਢ ਕੇ ਲਾ ਜਾਂਦੇ, ਨਾ ਪੁੱਛਦੇ ਨੇ ਨਾ ਦੱਸਦੇ ਨੇ। ਅਤੇ ਅਸੀਂ ਹਜੇ ਤੱਕ ਇੱਕ ਦਿਨ ਵੀ ਨਹੀਂ ਵੱਢੇ। ਚੂਚੇ ਖੋਲ੍ਹਿਆ ਜੇ ਤਕਰੀਬਨ ਅੱਧਾ ਘੰਟਾ ਹੋ ਗਿਆ, ਹੁਣ ਡੱਕੀਏ ਅਤੇ ਚੱਲੀਏ ਘਰ ਨੂੰ, ਹੁੰਦੀਆਂ ਰਾਹ ਵੀ ਪੈਣ ਲੱਗ ਪਿਆ ਅਤੇ ਡਰ ਵੀ ਲੱਗਣ ਲੱਗ ਪਿਆ। ਦਾਊਦ ਹਾਂਜੀ, ਲੈਣ ਤੁਸੀਂ ਸਾਰੀ ਰਾਤ ਇੱਥੇ ਰਹੋਗੇ ਨਾ? ਸੁਬਹਾ ਜੋ ਮੈਨੂੰ ਕਹੋਗੇ ਉਹ ਮੈਂ ਖਵਾਵਾਂਗਾ। ਤੈਨੂੰ ਪਤਾ ਤੇ ਹੈ, ਮੈਨੂੰ ਵੀ ਵਾਈਫਾਈ ਲਵਾ ਦੋ, ਨਾ ਇੱਥੇ ਵਾਈਫਾਈ ਲੱਗਣੀ ਨਾ ਰਹਿਣਾ। ਆਹ ਚੈੱਕ ਕਰੋ, ਤਿੰਨ ਆਂਡੇ ਲੱਭੇ ਜੇ ਅੱਜ, ਉਹ ਵੀ ਤਾਂ ਕਿ ਇਕੱਠੇ ਡੱਕੀਆਂ ਹਨ ਨਾ ਕੁੱਕੜੀਆਂ, ਤਾਂ ਘੱਟ ਆਂਡੇ ਹਨ, ਨਹੀਂ ਤਾਂ ਕੁੱਕੜੀਆਂ ਸਾਡੇ ਕੋਲ ਬੜੀਆਂ ਨੇ। ਅਤੇ ਉਹ ਜਿਹੜੇ ਚੂਚੇ ਨੇ ਚਿੱਟੇ, ਉਹ ਵੀ ਤਕਰੀਬਨ ਕੁੱਕੜੀਆਂ ਬਣਾਉਣ ਵਾਲੇ ਨੇ, ਉਹ ਵੀ ਆਂਡੇ ਦੇਣ ਵਾਲੇ ਨੇ, ਅਤੇ ਆਂਡੇ ਦਿੰਦੇ ਆ ਇਸ ਤੋਂ ਪਹਿਲਾਂ ਕੁੱਤੇ ਕੰਮ ਕਰ ਛੱਡਿਆ। ਚਲੋ ਆਓ ਡੱਕੀ ਚੱਲੀਏ। ਆਹ ਚੈੱਕ ਕਰੋ, ਐਡੇ ਐਡੇ ਚੂਚੇ ਲਏ ਹਜੇ ਅਸੀਂ, ਅਤੇ ਉਹਨਾਂ ਨੂੰ ਪਾਲ ਕੇ ਡਾ ਵੱਡੇ ਕੀਤਾ, ਅਤੇ ਕੁੱਤਾ ਖਾ ਗਿਆ। ਇਹ ਤਾਂ ਉਹਦੇ ਘਰ ਦੇ ਚੂਚੇ ਦੇ ਆਂਡੇ 'ਚ ਕਢਾਏ ਨੇ। ਆਹ ਚੈੱਕ ਕਰੋ ਪਰਾਂਠੇ, ਸ਼ਾਮਾਂ ਵਾਲੇ ਵੀ ਮੈਂ ਪਰਾਂਠੇ ਪਕਵਾ ਕੇ ਲਿਆਇਆ ਸਪੈਸ਼ਲ ਇਹਨਾਂ ਵਾਸਤੇ। ਵੱਡਾ ਕੁੱਤਾ ਨਾ ਜਿਹੜਾ ਰੁੱਸੇ ਆ ਗਏ, ਇਹ ਲੁੱਕ ਕੇ ਬੈਠਾ, ਲੈ ਰੋਟੀ ਖਾ ਲਾ ਖਾ ਲਾ। ਨਹੀਂ ਅੱਗੋਂ ਤੈਨੂੰ ਕੁਛ ਕਹਿੰਦਾ ਨਹੀਂ, ਮਾਰਦੇ ਰੁੱਸ ਗਿਆ, ਖਾ ਲਾ ਰੋਟੀ ਖਾ ਖਾ ਲਾ, ਨਹੀਂ ਮਾਰਦੇ ਗੂ ਤੈਨੂੰ, ਤੂੰ ਵੀ ਦੁਪਹਿਰਾ ਕੰਮ ਕੀਤਾ ਨਾ ਘੁੱਟ ਖਾਣ ਵਾਲਾ।
ਮੇਰੇ ਸਾਹਮਣੇ ਤੇ ਨੀਚੇ ਖਾਣ ਦਿਆ, ਚਲੋ ਚੱਲਨੇ ਆ ਅਭੀ ਬਾਅਦ ਚੋਂ ਖਾ ਲਏਗਾ। ਹਨੇਰਾ ਪੈ ਗਿਆ ਜੀ ਫੁੱਲ, ਅਤੇ ਕੰਮ ਵੀ ਸਾਰਾ ਮੁਕਾ ਰਿਹਾ ਜੀ, ਦਊ ਦੇ ਮੈਰਿਕ ਜ਼ੂ ਚੋਂ ਤਾਲਾ ਮਾਰ ਰਿਹਾ ਜੀ, ਅਤੇ ਹੁਣ ਚੱਲੀਏ ਘਰ ਨੂੰ। ਬੱਦਲ ਹਈਏ ਵੀ ਬਣੇ ਨੇ, ਠੰਡੀ ਠੰਡੀ ਹਵਾ ਵਗਦੀ ਪਈ, ਪਤਾ ਨਹੀਂ ਅੱਜ ਬਾਰਿਸ਼ ਆਉਂਦੀ ਕਿ ਨਹੀਂ। ਘਰ ਵਾਪਸ ਆ ਗਏ ਜੇ, ਅਤੇ ਘਰ ਵਾਪਸ ਆਉਂਦਾ ਸਰ ਘਰ ਦੇ ਬਾਲਟੀ ਦੇ ਘਲ ਛੜਿਆ, ਜਾ ਕੇ ਸੇਬੇ ਧਾਰ ਕੱਢ, ਅਤੇ ਹੁਣ ਧਾਰ ਕੱਢੀਏ ਫਿਰ ਚੱਲਣੇ ਆ ਫਿਰ ਘਰ, ਅਤੇ ਜਾ ਕੇ ਰੋਟੀ ਖਾਂਦੇ ਹਾਂ। ਯਾਰ ਸੱਚੀ ਗੱਲ, ਕਦੀ ਸੋਚਿਆ ਨਹੀਂ ਅੱਜ ਕੇ ਕੁੱਤੇ ਕਰਨਗੇ, ਕੁੱਤੇ ਕਦੀ ਚੂਚੇ ਖਾਣਗੇ, ਇੰਨਾ ਯਕੀਨ ਨਹੀਂ ਮੈਨੂੰ ਆਪਣੇ ਕੁੱਤਿਆਂ 'ਚ, ਅਤੇ ਕੁੱਤਿਆਂ ਕੰਮ ਹਾਰਿਆ ਜੇ, ਕੁੱਤੇ ਖਾ ਗਏ ਜੇ ਚੂਚੇ, ਅਤੇ ਹੁਣ ਫਿਰ ਧਿਆਨ ਰੱਖਣਾ ਪੈਣਾ ਕਰਨਾ, ਕੁੱਤਿਆਂ ਕੋਲ ਚੂਚੇ ਬਚਾਉਣੇ ਪੈਣੇ ਕਰਨੇ ਨੇ। ਅਤੇ ਆਹ ਵੀ ਮੇਰਾ ਅੱਜ ਦਾ ਵਲੋਗ, ਅਤੇ ਇਹਦੇ ਨਾਲ ਹੀ ਮੈਨੂੰ ਦੋ ਇਜਾਜ਼ਤ, ਫਿਰ ਮਿਲਾਂਗੇ ਨੈਕਸਟ ਵਲੋਗ 'ਚ। ਅੱਲਾ ਹਾਫੀਜ਼।